सत श्रीकाल जी, पंजाब हरियाणा हिमाचल देख रहे सारे ही दर्शकों का स्वागत है। मैं हां थोड़े नाल बनप्रीत बुलेटिन का करांगे आगाज और गल करांगे पंजाब विधानसभा चोणां दे लई महागठजोड़ नूं लैके हलचल जिहड़ी है तेज होण लग पई है। बीजेपी ते कैप्टन मिलके चोण मैदान दे विच नितरनगे, इस दे संकेत बीते दिनी दिल्ली दे विच कोई खास बैठक तों बाद सामने आ चुके ने। दिल्ली दे विच कैप्टन अमरिंदर सिंह दी गजेंद्र शेखावत दे नाल खास मुलाकात हुई तां उधर श्रोमणी अकाली दल संयुक्त आगू सुखदेव सिंह ढींडसा ने भी अहम मुलाकात की। मीटिंग तो बाद कैप्टन समेत गजेंद्र शेखावत ने ऐलान कर दिया कि वह मिलकर पंजाब दे विच चोण लड़न जा रहे हैं। बस रस्मी ऐलान होना बाकी है। सत राउंड की गलबात के पिछों मिलकर चोण लड़न लई सहमत हुए ने ते नाल कि उन्होंने आख्या कि हुण सीट शेयरिंग नूं लैके अगले दौर की गलबात होनी बाकी है। आदरणीय गृहमंत्री जी, भारतीय जनता पार्टी के आदरणीय अध्यक्ष जगत प्रकाश नड्डा जी और कैप्टन साहब पहले ही इस बात का संकेत दे चुके हैं कि हम साथ मिलकर के चुनाव लड़ेंगे। अरे यार, और आज इस हमारी साथ हुई वार्ता के बाद में मैं कह सकता हूं कि तय है कि हम साथ मिलकर के चुनाव लड़ेंगे। हम साथ मिलकर के चुनाव लड़ रहे हैं। बाकी सारे विषयों पर, सीट शेयरिंग और इन विषयों पर अप्रोप्रिएट टाइम पर हम आप सबको सूचित करेंगे। हमारी बात चल रही थी बीजेपी की लीडरशिप के साथ, और मुझे खुशी है कि आज अब हमारे जो इंचार्ज हैं पंजाब के बीजेपी की तरफ से, मिनिस्टर साहब ने आपको बता दिया, हम बिल्कुल तैयारी में हैं। 100% हम जीतेंगे, इसमें कोई डाउट ही नहीं है। क्वेश्चन है, जैसे इन्होंने कहा, हमने सीट टू सीट बेसिस हम देखेंगे। विनेबिलिटी हमारा क्राइटेरिया है, और जो विनेबिलिटी है, जहाँ बीजेपी के कैंडिडेट होंगे पूरी तकड़े तरीके से हमारी पार्टी सपोर्ट करेगी, और वो वाइसी वर्सा वो हमारे लोगों को सपोर्ट करेंगे। उत्थे ही वी सूबाई दीआं चोणां नूं लैके मुख्यमंत्री चरणजीत चन्नी दी अगवाई दे विच दुआबे दे विच कांग्रेस दी पहली महारैली की गई। इस दौरान पंजाब कांग्रेस दे साबका प्रधान सुनील जाखड़ भी मौके ते मौजूद रहे। सियासी मंच तों मुख्यमंत्री चरणजीत चन्नी ने अरविंद केजरीवाल नूं ललकारदे होए कहा कि इह बाहरों आके पंजाब ते कब्जा करना चाहुंदे ने। नौ हल्कियां दे एमएलएयां दे बराबर एक एमपी ते उन्हां जो तीन तुहानू छड्ड के चले गए, एडे बड़े बड़े लीडरां नू तुहाडे ते विश्वास नहीं। तुसीं 20 एमएलए बनाए, 11 तुहानू छड्ड के चले गए, फिर तुसीं लोग पंजाब ते तुहाडे ते क्यों विश्वास कर? कहिंदा जी असीं इन्हां नू घर ते ठाल के उह बनाता एमएलए। यार कोई पटवारी बणिआ वा, असीं नौकरी छड्ड के आए तुहाडे वास्ते। कोई एनआरआई बाहर से छड़ के आ गया कि केजरीवाल पता नहीं क्या क्रांति लियाऊगा, तुहाडे नाल ओ भी नहीं रहे। अंग्रेज बाहरों आके हिंदुस्तान से कब्जा करके दिल्ली से आके पंजाब से कब्जा करना चाहता है काला अंग्रेज। मैनू कहते जी मैनू काला कहते, मैं यार चिट्टा अंग्रेज कह दें। है तो अंग्रेज है, कब्जा तो बाहर तो आके करना चाहते हैं। आ केजरीवाल कहना जी ये क्या क्या करता रहे, उन्हों क्या पता कि गरीबी चो निकल वास्ते किन्ने पापड़ बेचने पैंदे। मेरी मां नूं पता है, जिहड़ियां मेरी भैणां बैठियां इन्हां नूं पता है, कि मेरे वीर जिहड़े सामने पंजाबी बैठे इन्हां नूं पता है कि किस तरह यार गरीब का कोठा चौंदा है। कि बाल्टी रखता, कि तूंबी रखता, कि गड़ भी रखता, कि गिलास रखता, कि थले फर्श ना खराब हो, इन्हू क्या पता। दूजे पासे कैबिनेट मंत्री अमरिंदर सिंह राजा बड़ेंग की अगवाई दे श्री मुकतसर साहब दे हल्के दे कांग्रेसी आगुआं ते पिंडां दे पंचां सरपंचां दी खास मीटिंग हुई। 22 दिसंबर नूं मुख्यमंत्री चरणजीत चन्नी ते नवजोत सिंह सिद्धू दी पिंड दूदे दे विच इक रैली होवेगी, जिस नूं लैके तैयारियां जोरां ते ने। उधर मीटिंग तों बाद राजा बड़ेंग ने दिल्ली सीएम अरविंद केजरीवाल नूं भी लंबे हाथी लिया। केजरीवाल तां आप ही सर्कस है, जोकर वर्गा तां आप है। इहनू इहो जिहे शब्द मुख्यमंत्री नूं शोभा नहीं दिंदे। एंड कई बार मैं माफ़ी चाहना उन्हां दी भाषा दे विच ही उन्हां दा जवाब देना पैंदा। जिहड़ा बंदा पंजाब दे विच आया सी, कहिंदा सी मजीठी नूं फड़ के अंदर देऊंगा हरिमंदर साहब गुरु रामदास दी धरती ते, उह बंदा उसे बंदे तों माफ़ी मंगदा है। कौन है जोकर, कौन है सर्कस, ये जनता जानती है। असीं जो किया सी उह कीता है, किहड़ी दिल्ली मॉडल की गल कर रहे। सो इस तरह की शब्दावली मुख्यमंत्री नूं वर्तनी बेहद मैं समझदा माड़ी गल है।
ਉੱਥੇ ਦੂਜੇ ਪਾਸੇ ਬਠਿੰਡਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਨ੍ਹਾਂ ਨੇ ਵਿਧਾਨ ਸਭਾ ਚੋਣਾਂ ਦੇ ਲਈ 43 ਉਮੀਦਵਾਰਾਂ ਦਾ ਐਲਾਨ ਕੀਤਾ ਤੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਉਮੀਦਵਾਰਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ। ਇਸ ਦੌਰਾਨ ਜਿੱਥੇ ਉਨ੍ਹਾਂ ਨੇ ਪਾਰਟੀ ਦੇ ਮੁੱਦਿਆਂ ਬਾਰੇ ਜਾਣਕਾਰੀ ਦਿੱਤੀ ਤਾਂ ਉੱਥੇ ਕੀ ਵਿਰੋਧੀਆਂ ਨੂੰ ਵੀ ਨਿਸ਼ਾਨੇ ਤੇ ਲਿਆ। 43 ਕੈਂਡੀਡੇਟਸ ਅਨਾਊਂਸ ਕੀਤੇ ਹੈ, ਬਾਕੀ ਦੇ ਬਾਅਦ ਦੇ ਵਿੱਚ ਕਰਾਂਗੇ ਜਦੋਂ ਜਦੋਂ ਜਥੇਦਾਰ ਆਪਣੇ ਨਾਂ ਰਿਕਮੈਂਡ ਕਰਦੇ ਰਹਿਣਗੇ ਫਿਰ ਅਸੀਂ ਪੂਰੀ ਲਿਸਟ ਦੇ ਦੇਵਾਂਗੇ। ਮੁੱਦੇ ਇੱਕ ਤਾਂ ਬਾਰਡਰ ਖੁੱਲ੍ਹਣਾ ਚਾਹੀਦਾ ਪਾਕਿਸਤਾਨ ਦੇ ਨਾਲ, ਜਿਹਦੇ ਨਾਲ ਜਿਹੜੇ ਵਪਾਰੀ ਹੈ, ਜਿਹੜੇ ਕਿਸਾਨ ਹੈ, ਕਿਸਾਨ ਮਜ਼ਦੂਰ ਹੈ ਅਤੇ ਜਿਹੜੇ ਬੇਰੁਜ਼ਗਾਰ ਹੈ, ਇਹਨਾਂ ਨੂੰ ਕਿਤੇ ਕੰਮ 'ਤੇ ਲਾਈਏ। ਦੂਜੇ ਪਾਸੇ ਮਾਨਸਾ ਦੇ ਪਿੰਡ ਗੋਬਿੰਦਪੁਰਾ ਦੇ ਵਿਚ ਸਰਕਾਰ ਦੇ ਵੱਲੋਂ 2012 ਦੇ ਵਿਚ ਥਰਮਲ ਪਲਾਂਟ ਲਗਾਉਣ ਦੇ ਲਈ ਜ਼ਮੀਨ ਅਕਵਾਇਰ ਮਾਮਲੇ ਦੇ ਵਿਚ ਵੱਡੀ ਧਾਂਦਲੀ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਨਾਇਬ ਤਹਿਸੀਲਦਾਰ ਦੇ ਵੱਲੋਂ ਪਟਵਾਰੀ ਤੇ ਕਾਨੂੰਨਕੋ ਦੇ ਨਾਲ ਮਿਲ ਕੇ ਗਲਤ ਵਿਅਕਤੀ ਦੇ ਨਾਮ ਜ਼ਮੀਨ ਦੱਸ ਕੇ ਉਨ੍ਹਾਂ ਨੂੰ ਮੁਆਵਜ਼ਾ ਤੇ ਨੌਕਰੀ ਦਾ ਵਾਅਦਾ ਦਵਾਇਆ ਗਿਆ। ਇਸ ਲਈ ਹਰ ਇਕ ਨੇ 4 ਲੱਖ ਦੀ ਰਿਸ਼ਵਤ ਵੀ ਲਈ। ਪੜਤਾਲ ਦੌਰਾਨ ਨੌਕਰੀ ਦੇ ਲਈ ਆਯੋਗ ਕਰਾਰ ਹੋਣ ਤੋਂ ਮਗਰੋਂ ਜਦੋਂ ਜਾਂਚ ਹੋਈ ਤਾਂ ਇਸ ਗੱਲ ਬਾਰੇ ਖੁਲਾਸਾ ਹੋਇਆ, ਜਿਸ ਤੋਂ ਬਾਅਦ ਵਿਜੀਲੈਂਸ ਵੱਲੋਂ ਤਿੰਨੇ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ। ਇਹਨਾਂ ਦੇ ਡਾਕੂਮੈਂਟ ਜਿਹੜੇ ਇਹਨਾਂ ਵੱਲੋਂ ਤਿਆਰ ਕੀਤੇ ਗਏ ਇਹ ਮਾਨਯੋਗ ਡੀਸੀ ਸਾਹਿਬ ਦੇ ਦਫ਼ਤਰ 'ਚ ਗਏ ਤਾਂ ਉਹਨਾਂ ਵੱਲੋਂ ਸਰਕਾਰ ਦੀ ਪਾਲਿਸੀ ਮੁਤਾਬਕ ਜਿੰਨੀ ਮਿਨੀਮਮ ਰਿਕੁਆਇਰ ਸੀ ਜ਼ਮੀਨ, ਉਹ ਜ਼ਮੀਨ ਉਹਨੂੰ ਉਸ ਤੋਂ ਘੱਟ ਹੋਣ ਕਰਕੇ ਉਹਨਾਂ ਵੱਲੋਂ ਡਿਨਾਈ ਕਰ ਦਿੱਤੀ ਗਈ। ਇਹ ਇੱਕ ਡੂਰਿਆਂ ਇਨਵੈਸਟੀਗੇਸ਼ਨ ਪੜਤਾਲ ਤੋਂ ਪਤਾ ਲੱਗਿਆ ਸੀ ਤਾਂ ਪੂਰੀ ਕੀਮਤ ਜਦੋਂ ਇਹਨਾਂ ਨੇ ਵਾਪਸ ਕੀਤੀ ਜਿਹੜੀ ਲਈ ਹੋਈ ਸੀ ਰਿਸ਼ਵਤ, ਉਸ ਤੋਂ ਬਾਅਦ ਇਨਕੁਆਇਰੀ ਹੋਈ, ਇਨਕੁਆਇਰੀ ਦੇ ਵਿੱਚ ਇਹਨਾਂ ਨੂੰ ਦੋਸ਼ੀ ਪਾਇਆ ਗਿਆ। ਦੂਜੇ ਪਾਸੇ ਅੰਮ੍ਰਿਤਸਰ ਦੇ ਵਿਚ ਇਕ ਐਨਜੀਓ ਦੇ ਵੱਲੋਂ ਰਿਸ਼ਵਤ ਲੈ ਕੇ ਆਯੁਸ਼ਮਾਨ ਭਾਰਤ ਯੋਜਨਾ ਕਾਰਡ ਬਣਾਉਣ ਵਾਲੇ ਵਿਅਕਤੀ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ। ਦਰਅਸਲ ਐਨਜੀਓ ਨੇ ਕੈਂਸਰ ਪੀੜਿਤ ਦੇ ਲਈ ਕਾਰਡ ਬਣਵਾਉਣਾ ਸੀ, ਜਿਸ ਨੂੰ ਲੈ ਕੇ ਉਨ੍ਹਾਂ ਨੇ ਵਿਅਕਤੀਆਂ ਦੇ ਨਾਲ ਸੰਪਰਕ ਕੀਤਾ, ਪਰ ਉਸਨੇ ਕਾਰਡ ਬਣਾਉਣ ਦੇ ਲਈ 25,000 ਰੁਪਏ ਦੀ ਮੰਗ ਕੀਤੀ, ਜਿਸ ਤੋਂ ਬਾਅਦ ਉਸਨੂੰ ਰੰਗੇ ਹੱਥੀ ਗ੍ਰਿਫ਼ਤਾਰ ਕੀਤਾ ਗਿਆ, ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਸਾਡੇ ਕੋਲ ਮਾਮਲਾ ਆਇਆ ਵੀ ਲੜਕਾ ਇੱਕ ਗੌਰਵ ਆਇਆ ਸਾਡੇ ਕੋਲ, ਇਹ ਕਹਿੰਦਾ ਵੀ ਇੱਕ ਮੇਰੇ ਕੋਲ ਬੰਦਾ ਸੀ, ਉਸਨੇ ਆਯੁਸ਼ਮਾਨ ਕਾਰਡ ਕਹਿੰਦਾ ਮੈਨੂੰ ਬਣਾਉਣ ਵਾਸਤੇ ਮੇਰੇ ਤੋਂ ਪੈਸੇ ਮੰਗੇ ਆ, ਉਹ ਲੈ ਕੇ ਆਇਆ, ਉਹਦੀ ਜਾਂਚ ਕਰ ਰਹੇ ਹਾਂ, ਜਾਂਚ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ। ਬੰਦਾ ਕਿੱਥੋਂ ਦਾ ਹੈਗਾ ਸਰ ਜਿਹੜੇ ਲੈ ਕੇ ਆਏ? ਇਹ ਕਲੀਅਰ ਕਰਨਾ, ਬੰਦੇ ਨੂੰ ਪੁੱਛਦੇ ਕਿੱਥੋਂ ਦਾ, ਐਡਰੈਸ ਪਤਾ ਨਹੀਂ ਕੀਤਾ ਮੈਨੂੰ, ਆਯੁਸ਼ਮਾਨ ਕਾਰਡ ਬਣਾਉਣਾ ਸੀ ਇਹਦੇ ਕਹਿਣ ਦੇ ਮੁਤਾਬਕ, ਵੀ ਇਹ ਕਹਿੰਦਾ ਆਯੁਸ਼ਮਾਨ ਨੂੰ ਕਾਰਡ ਬਣਾਉਣਾ ਸੀ। ਕਿੰਨੀ ਰਿਸ਼ਵਤ ਮੰਗਣ ਡਿਆ? ਪਤਾ ਨਹੀਂ, ਕਹਿੰਦਾ 25,000 ਮੰਗਣ ਡਿਆ, ਇੰਨਾ ਕਲੀਅਰ ਨਹੀਂ ਹੈ ਉਹ ਪਤਾ ਕਰਦੇ ਵੀ ਕੀ ਹੈ ਇਹਨਾਂ ਦੀ, ਇਹ ਕਹਿੰਦੇ ਮੇਰੇ ਕੋਲ ਹੈਗਾ ਪ੍ਰੂਫ ਹੈਗਾ, ਪਤਾ ਕਰ ਰਹੇ ਨੇ ਕੀ ਪ੍ਰੂਫ ਹੈ। ਦਿੱਲੀ ਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਨੇ ਸੂਬੇ ਦੇ ਸਕੂਲਾਂ ਤੇ ਸਵਾਲ ਚੁੱਕੇ ਸਨ। ਸ੍ਰੀ ਅਨੰਦਪੁਰ ਸਾਹਿਬ ਦਾ ਸਰਕਾਰੀ ਸਕੂਲ ਮੱਸੇਵਾਲ ਨਿੱਜੀ ਸਕੂਲਾਂ ਨੂੰ ਵੀ ਮਾਤੰਦਾ ਹੋਇਆ ਦਿਖਾਈ ਦੇ ਰਿਹਾ। ਸਕੂਲ ਦੇ ਵਿਚ ਜਿੱਥੇ ਪ੍ਰੋਜੈਕਟਰ ਰਹਿ ਕੇ ਪੜ੍ਹਾਈ ਕਰਵਾਈ ਜਾਂਦੀ ਹੈ, ਉੱਥੇ ਹੀ ਸਾਇੰਸ ਤੇ ਕੰਪਿਊਟਰ ਲੈਬ ਵੀ ਬਣਾਏ ਗਏ। ਸਕੂਲ ਦੇ ਵਿਚ ਅੰਗਰੇਜ਼ੀ ਤੇ ਪੰਜਾਬੀ ਦੋਵੇਂ ਮਾਧਿਅਮ ਰਾਹੀਂ ਸਿੱਖਿਆ ਦਿੱਤੀ ਜਾਂਦੀ ਹੈ। ਖੇਡਾਂ ਦੇ ਨਾਲ ਫਾਇਰ ਸੇਫਟੀ ਤੇ ਟ੍ਰੈਫਿਕ ਨਿਯਮਾਂ ਬਾਰੇ ਵੀ ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ। ਸਮਾਰਟ ਬਣਾਉਣ ਲਈ ਸਭ ਤੋਂ ਪਹਿਲੇ ਗੇਟ ਤੋਂ ਸ਼ੁਰੂ ਕਰ ਲਓ। ਗੇਟ ਸਮਾਰਟ ਬਣਾਇਆ ਗਿਆ ਹੈ ਕਿਉਂਕਿ ਗੇਟ ਦੀ ਦਿੱਖ ਹੈ ਜੋ ਬਾਹਰ ਪਤਾ ਲੱਗਣੀ ਚਾਹੀਦੀ ਹੈ, ਤਾਂ ਹੀ ਸਕੂਲ ਦਾ ਪਤਾ ਲੱਗੇਗਾ ਕਿ ਇਹ ਸਮਾਰਟ ਹੈ। ਸਕੂਲ ਦਾ ਗੇਟ ਸਮਾਰਟ ਬਣਿਆ, ਉਸ ਤੋਂ ਬਾਅਦ ਜੋ ਪਾਰਕ ਹੈ ਉਹ ਸਮਾਰਟ ਬਣਾਈਆਂ ਗਈਆਂ। ਪਾਰਕ ਤੋਂ ਬਾਅਦ ਇੱਧਰ ਆਪਣਾ ਕੋਰਨਰ ਵਗੈਰਾ ਉਹ ਸਾਰੇ ਸਮਾਰਟ ਬਣਾਏ ਗਏ। ਕੋਰਨਰ ਤੋਂ ਬਾਅਦ ਪਲੇਗਰਾਊਂਡ ਸਾਰੇ ਸਮਾਰਟ ਬਣਾਏ ਗਏ। ਪਹਿਲੇ ਸਾਡੇ ਸਕੂਲ ਵਿੱਚ ਨਾ ਬਾਸਕਟਬਾਲ ਦਾ ਗਰਾਊਂਡ ਸੀ ਨਾ ਹੀ ਬੈਡਮਿੰਟਨ ਦਾ, ਹੁਣ ਇਹ ਸਾਰੇ ਪੱਕੇ ਗਰਾਊਂਡ ਬਣਾਏ ਗਏ ਹੈ। ਕਿ ਇਹ ਸਮਾਰਟ ਜਿਹੜੇ ਪਲੇਗਰਾਊਂਡ ਬਣੇ ਹੈ ਇਹ ਬੱਚਿਆਂ ਦੇ ਲਈ ਬਹੁਤ ਵਧੀਆ। ਇਸੇ ਤਰ੍ਹਾਂ ਹੀ ਬੱਚਿਆਂ ਦੇ ਬੈਠਣ ਲਈ ਡੈਸਕ ਜਿਹੜੇ ਹੈ ਉਹਨਾਂ ਨੂੰ ਕਲਰਫੁੱਲ ਕੀਤਾ ਗਿਆ ਤਾਂ ਕਿ ਉਹ ਵੀ ਕਲਾਸਰੂਮ ਦੇ ਨਾਲ ਨਾਲ ਸਮਾਰਟ ਲੱਗਣ। ਸਕੂਲ ਜਿਹੜਾ ਤੁਹਾਡਾ ਪਲੱਸ ਟੂ ਤੱਕ ਸਕੂਲ ਹੈਗਾ ਤੇ ਲੈਬ ਵੀ ਹੋਣਗੀਆਂ, ਕਿਹੜੀ ਕਿਹੜੀ ਲੈਬ ਇੱਥੇ ਬੱਚਿਆਂ ਨੂੰ ਹੈਗੀ ਪ੍ਰੈਕਟੀਕਲ ਵਗੈਰਾ ਕਰਾਏ ਜਾਂਦੇ ਹੈ ਤੇ ਕਿਹੜੀ ਕਿਹੜੀ ਲੈਬ ਜਿਹੜੀ ਇੱਥੇ ਬਣਾਈ ਗਈ ਹੈ? ਇੱਥੇ ਸਾਇੰਸ ਲੈਬ ਹੁਣੇ ਹੀ ਬਣੀ ਹੈ ਔਰ ਬਿਲਕੁਲ ਸਮਾਰਟ ਹੈ ਤੇ ਉਹਦੇ ਵਿੱਚ ਪ੍ਰੈਕਟੀਕਲ ਕਰਾਏ ਜਾਂਦੇ ਨੇ। ਇੱਦਾਂ ਹੀ ਕੰਪਿਊਟਰ ਲੈਬ ਹੈ, ਉਹਦੇ ਵਿੱਚ ਵੀ ਬੱਚਿਆਂ ਨੂੰ ਕੰਪਿਊਟਰ ਸਿਖਾਇਆ ਜਾਂਦਾ ਹੈ। ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਉਣ ਲਈ ਇਹ ਕੰਪਿਊਟਰ ਲੈਬ ਜੋ ਹੈ ਇਹਦੇ ਵਿੱਚ ਬੱਚਿਆਂ ਨੂੰ ਕੰਪਿਊਟਰ ਸਿਖਾਇਆ ਜਾਂਦਾ ਹੈ। ਇਸੇ ਤਰ੍ਹਾਂ ਲਿਸਨਿੰਗ ਲੈਬ ਬਣੀ ਹੈ ਤਾਂ ਕਿ ਸਾਡੇ ਬੱਚੇ ਜਿਹੜੇ ਉਹ ਪਿੱਛੇ ਨਾ ਰਹਿਣ। ਪੰਜਾਬੀ ਮੀਡੀਅਮ ਵੀ ਸਾਡੇ ਸਕੂਲ ਵਿੱਚ ਦੋ ਸੈਕਸ਼ਨ ਹੈ, ਇੱਕ ਇੰਗਲਿਸ਼ ਮੀਡੀਅਮ, ਜਿੰਨੇ ਵੀ ਇਹ ਸੈਕਸ਼ਨ ਹੈ ਉਹ ਸਾਰੇ ਇੰਗਲਿਸ਼ ਮੀਡੀਅਮ ਹੈ, 20 ਸੈਕਸ਼ਨ ਪੰਜਾਬੀ ਮੀਡੀਅਮ ਹੈ ਤੇ ਬੱਚਿਆਂ ਨੂੰ ਇੰਗਲਿਸ਼ ਵਿੱਚ ਸਿੱਖਿਆ ਦਿੱਤੀ ਜਾਂਦੀ ਹੈ। ਸਾਡੇ ਜਿਹੜੇ ਟੀਚਰ ਹੈ ਵੈਲ ਐਜੂਕੇਟਡ ਨੇ, ਉਹ ਬੱਚਿਆਂ ਨੂੰ ਇੰਗਲਿਸ਼ ਵਿੱਚ ਵੀ ਪੜ੍ਹਾਉਂਦੇ ਹੈ। ਉਸ ਤੋਂ ਬਾਅਦ ਜਿਹੜਾ ਪੰਜਾਬੀ ਮੀਡੀਅਮ ਵਾਲਾ ਸੈਕਸ਼ਨ ਹੈ ਉਹਨਾਂ ਨੂੰ ਪੰਜਾਬੀ ਵਿੱਚ ਵੀ ਸਿੱਖਿਆ ਦਿੱਤੀ ਜਾਂਦੀ ਹੈ। ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ ਉਹ ਬਹੁਤ ਵਧੀਆ ਦਿੱਤੀ ਜਾਂਦੀ ਹੈ ਤੇ ਜਿਹੜੇ ਇੱਥੇ ਦੇ ਟੀਚਰ ਹੈ
मैडम है वह बहुत वधिया बच्चों गाइड करते हैं। जिहड़ा यह स्मार्ट स्कूल है ये सारे ही पंजाब नालों सुंदर स्मार्ट स्कूल बनाया जाता है। बहुत वधिया स्कूल है क्योंकि साढ़े स्कूल दे विच जो पिंडां तो बच्चे आते हैं क्योंकि इत्थे मतलब आपां सोच भी नहीं सकते सी कि इस एरिया दे विच इन्ना वधिया स्कूल बन सके, पर पंजाब गवर्नमेंट ने बहुत अच्छे उपराले किए हैं कि यह स्कूल स्मार्ट स्कूल बनया है ते इत्थे बच्चे आके बहुत खुश होंदे है। कैमरामैन बलविंदर दे नाल विमल कुमार, जी मीडिया, श्री कीरतपुर साहिब।